ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰ ਜੀ, ਮੈਂ ਮਲੇਸ਼ੀਆ ਦੇ ਵਿੱਚ ਹੈਗਾ, ਮੈਂ ਵੈਸੇ ਫਰੀਦਕੋਟ ਦਾ, ਅਤੇ ਮੈਂ ਜੂਨ ਦੇ ਵਿੱਚ ਇੱਥੇ ਆਇਆ ਸੀਗਾ ਜੀ, ਜੂਨ ਜੁਲਾਈ ਦੇ ਵਿੱਚ, ਮੇਰੇ ਏਜੰਟ ਦੇ ਰਾਹੀਂ। ਮੈਂ ਫਰੀਦਕੋਟ ਦਾ ਅਤੇ ਮੇਰਾ ਏਜੰਟ ਵੀ ਫਰੀਦਕੋਟ ਦਾ ਹੀ ਆ, ਅਤੇ ਉਹਨੇ ਮੇਰੇ ਨਾਲ 400 ਵੀ ਕੀਤੀ ਆ। ਆਪਣੇ ਪੈਸਿਆਂ ਦੇ ਲਾਲਚ ਨੂੰ ਉਹਨੇ ਮੈਨੂੰ ਕੰਪਨੀ ਗਲਤ ਚੂਜ਼ ਕਰਕੇ ਦਿੱਤੀ ਹੈ, ਜਿਹੜੀ ਕਿ ਇੱਥੇ ਆ ਕੇ ਬਲੈਕਲਿਸਟ ਹੋ ਗਈ। ਠੀਕ ਹੈ ਜੀ, ਅਤੇ 1,70,000 ਰੁਪਇਆ ਮੈਂ ਉਹਨੂੰ ਦੇ ਕੇ ਆਇਆ ਸੀਗਾ। ਅੱਜ 9 ਮਹੀਨੇ ਹੋ ਚੱਲੇ ਆ ਜੀ, 8 ਤੋਂ 9 ਮਹੀਨੇ ਹੋ ਗਏ ਆ, ਨਾ ਤਾਂ ਮੇਰਾ ਪਰਮਿਟ ਦਿੰਦਾ ਪਿਆ ਜੀ ਕੋਈ ਲਵਾ ਕੇ। ਪਹਿਲਾਂ ਮੈਨੂੰ ਕਹਿੰਦਾ ਸੀ ਤੇਰਾ ਉੱਥੇ ਜਾ ਕੇ ਪਰਮਿਟ ਲੱਗ ਜਾਏਗਾ, 1 ਨੰਬਰ ਤਰੀਕੇ ਨਾਲ, ਲੀਗਲ ਤਰੀਕੇ ਨਾਲ ਮੈਂ ਆਇਆ। ਠੀਕ ਹੈ ਜੀ, ਇਹਨਾਂ ਦੀ ਗਲਤੀ ਕਾਰਨ ਉਹ ਕੰਪਨੀ ਬਲੈਕਲਿਸਟ ਹੋ ਗਈ ਹੈ, ਅਤੇ ਅੱਜ 9 ਮਹੀਨੇ ਹੋ ਗਏ ਆ। ਮੇਰੀ 2-3 ਵਾਰੀ ਇਹਨਾਂ ਨੇ ਕਾਲਿੰਗ ਪਵਾਤੀ, ਕੁਛ ਨਹੀਂ ਨਿਕਲਿਆ, ਮੇਰਾ ਕੋਈ ਪਰਮਿਟ ਨਹੀਂ ਲੱਗਿਆ, ਕੁਛ ਨਹੀਂ, ਮੈਂ ਲੋਕ ਕੇ ਰਹਿ ਰਿਹਾ। ਆਹ ਦੇਖੋ ਭਾਈ, ਆਹ ਕੰਟੇਨਰ ਹੈਗਾ ਅਤੇ ਕੰਟੇਨਰਾਂ ਦੇ ਵਿੱਚ ਮੈਂ ਰਹਿੰਦਾ। ਆਹ ਦੇਖੋ, ਆਹ ਕੰਟੇਨਰ ਆ ਅਤੇ ਕੰਟੇਨਰ ਦੇ ਵਿੱਚ ਰਹਿ ਰਿਹਾ, ਕੋਈ ਪਾਸਪੋਰਟ ਨਹੀਂ ਮੇਰੇ ਕੋਲ, ਕੋਈ ਕੁਛ ਨਹੀਂ ਗਾ। ਠੀਕ ਹੈ ਜੀ, ਕੱਲ੍ਹ ਨੂੰ ਜੇ ਪੁਲਿਸ ਚੱਕ ਵੀ ਲੈਂਦੀ ਹੈ ਇੱਥੇ, ਇਸੇ ਕਰਕੇ ਉਹੋ ਜਿਹੇ ਏਰੀਏ 'ਚ ਰਹਿੰਦਾ ਪਿਆ ਜੀ, ਜਿੱਥੇ ਕੋਈ ਕੰਮ ਨਹੀਂ, ਕੋਈ ਕਾਰ ਨਹੀਂ ਕਿਸੇ ਪਾਸੇ, ਜਿਸ ਤਰ੍ਹਾਂ ਮਿਲਦਾ ਕੋਈ ਪਾਸਪੋਰਟ ਕੋਲ ਨਾ ਹੋਣ ਕਰਕੇ, ਕੋਈ ਪਰਮਿਟ ਨਾ ਹੋਣ ਕਰਕੇ, ਕੰਮ ਅਗਲਾ ਕਰਾ ਲੈਂਦਾ, ਜੀ ਕਰਦਾ ਪੈਸੇ ਦਿੰਦਾ, ਜੀ ਕਰਦਾ ਨਹੀਂ ਦਿੰਦਾ। ਇਹ ਤੋਂ 1,70,000 ਦੀ ਗੱਲ ਹੋਈ ਸੀਗੀ, ਅਤੇ ਪਿਛਲੇ ਮਹੀਨੇ ਨੇ ਕਚਹਿਰੀ ਦੇ ਵਿੱਚ ਮੇਰੇ ਘਰਦਿਆਂ ਨੂੰ, ਕਿਉਂਕਿ ਮੈਂ ਜਿਹੜਾ 1,70,000 ਰੁਪਇਆ ਜੀ ਉਹ ਕਰਜ਼ਾ ਚੁੱਕ ਕੇ ਲਿਆਇਆ। ਠੀਕ ਹੈ, ਅਤੇ ਘਰਦਿਆਂ ਨੇ ਆਖਿਆ ਵੀ ਵਿਆਜ ਪੈਂਦੀ ਹੈ, ਕੋਈ ਸਾਡੇ ਘਰ ਦੀ ਕਿਹੜਾ ਇੰਨੀ ਆਮਦਨ ਹੈ। ਅਤੇ ਉਹ ਪੈਸੇ ਚੱਕ ਕੇ ਜੀ ਉਹ ਇਹਨਾਂ ਨੇ 1,00,000 ਰੁਪਇਆ ਵਾਪਸ ਦਿੱਤਾ, ਕਹਿੰਦੇ ਜਦੋਂ ਪਰਮਿਟ ਆਏਗਾ ਨਾ ਅਗਲੇ ਮਹੀਨੇ ਤੱਕ, ਅਤੇ ਅਸੀਂ ਤੇ ਤੋਂ ਲੈ ਲੈਣਾ ਜੀ। ਆਖਿਆ ਵੀ ਸਾਡਾ ਉਹਨਾਂ ਚਿਰ ਬੈਂਕ 'ਚ ਸਾਨੂੰ ਵਿਆਜ ਨਾ ਪਵੇਗਾ, 1,00,000 ਰੁਪਏ ਦਾ ਸਾਨੂੰ ਦੇ ਦਿਓ। ਅਤੇ ਭਾਅ ਜੀ, ਕੋਈ ਚੰਗਾ ਕੰਮ ਨਹੀਂ ਹੈਗਾ ਇੱਥੇ, ਕੁਛ ਨਹੀਂ ਗਾ, ਪਰਮਿਟ ਦੇਵੇ ਕਿਉਂਕਿ। ਅਤੇ ਕੱਲ੍ਹ ਮੇਰੇ ਘਰ ਦੇ ਪੈਸੇ ਲੈਣ ਗਏ ਆ ਮੇਰੀ ਭੈਣ ਨੂੰ, ਉਹਦਾ ਮੈਂ ਓਪਰੇਸ਼ਨ ਕਰਾਇਆ ਸੀਗਾ। ਠੀਕ ਹੈ, ਅਤੇ ਪੁਲਿਸ ਨੂੰ ਘਰਦੇ ਹੁੰਦੇ ਜਦੋਂ ਦਫ਼ਤਰ 'ਚ ਗਏ ਆ, ਦਫ਼ਤਰ 'ਚ ਜਾ ਕੇ ਉਹ ਆਇਆ ਕੋਈ ਨਹੀਂ ਗਾ। ਹੁਣ ਸਾਨੂੰ 9 ਮਹੀਨੇ ਹੋ ਗਏ, ਤੁਸੀਂ ਆਪ ਦੱਸੋ 9 ਮਹੀਨਿਆਂ ਦੇ ਵਿੱਚ ਕੋਈ ਬੰਦਾ ਉਹਨਾਂ ਦੇ ਘਰ ਜਾ ਉੱਥੇ ਜਾਂਦਾ ਸੀ ਦਫ਼ਤਰ ਦੇ ਵਿੱਚ, ਮਿਲਦਾ ਨਹੀਂ ਗਾ, ਕਦੀ ਜਵਾਬ ਉਹ ਕਰ ਦਿੰਦੇ ਆ, ਲਾਰੇ ਲਾਈ ਜਾਂਦੇ ਆ, ਅੱਜ ਆ ਜਾਏਗਾ ਕੱਲ੍ਹ ਆ ਜਾਏਗਾ। ਮੇਰੇ ਘਰਦਿਆਂ ਨੇ ਉੱਥੇ ਥੋੜ੍ਹਾ ਜਿਹਾ ਉਹਦੇ ਨਾਲ ਉੱਥੇ ਤੋਂ ਬੋਲਬਾਲਾ ਹੋਇਆ। ਠੀਕ ਹੈ, ਅਤੇ ਉਹਨੇ ਕਾਗਜ਼ ਕੋਈ ਖਿਲਾਰ ਕੇ ਵੀਡੀਓ ਬਣਾਉਣ ਲੱਗ ਗਿਆ, ਭੈਣ ਗਈ ਤੂੰ ਵੀਡੀਓ ਕਿਉਂ ਬਣਾਉਣਾ, ਅਸੀਂ ਪੈਸੇ ਦਿੱਤੇ ਆ, ਅਸੀਂ ਸਾਡਾ ਮੁੰਡੇ ਦਾ ਪਾਸਪੋਰਟ ਫੜਾ, ਪੈਸੇ ਫੜਾ ਸਾਡੇ, ਅਤੇ ਅਸੀਂ ਜਿੱਥੋਂ ਮਰਜ਼ੀ ਲਵਾਈਏ, ਜੋ ਮਰਜ਼ੀ ਕਰੀਏ। ਇਹਨਾਂ ਨੇ ਚੱਕ ਕੇ ਜੀ ਉੱਥੇ ਪੁਲਿਸ ਰਿਪੋਰਟ ਦੇ ਦਿੱਤੀ ਮੇਰੀ ਭੈਣ ਨੂੰ। ਇਹ 4-5 ਦਿਨ ਹੋਏ ਆ, ਮੈਂ ਬਕਾਇਦਾ ਪਰੂਫ ਦੇ ਸਕਦਾ ਉਹਦਾ ਓਪਰੇਸ਼ਨ ਹੋਇਆ ਕੈਂਸਰ ਦਾ। ਠੀਕ ਹੈ, ਅਕਾਇਆ ਹੋਸਪਿਟਲ ਲੁਧਿਆਣੇ ਦੇ ਵਿੱਚੋਂ ਤੁਸੀਂ ਜਾ ਕੇ ਕੋਈ ਵੀ ਬੰਦਾ ਉੱਥੇ ਜਾ ਕੇ ਚੈੱਕ ਕਰ ਸਕਦਾ, ਉਹਦੀ ਡਿਟੇਲ ਉੱਥੇ ਪਈ ਆ। ਅਤੇ ਪੁਲਿਸ ਨੇ ਫੜ ਕੇ ਤਿੰਨਾਂ, ਮੇਰੇ ਡੈਡੀ ਨੂੰ, ਮੇਰੀ ਮਾਂ ਨੂੰ ਅਤੇ ਮੇਰੀ ਦੂਜੀ ਭੈਣ ਨੂੰ, ਤਿੰਨਾਂ ਨੂੰ ਚੱਕ ਕੇ ਉਹਨਾਂ ਨੇ ਲੋਕਅਪ ਦੇ ਵਿੱਚ ਬੰਦ ਕਰਤਾ। ਹਾਲਾਂਕਿ ਮੇਰੇ ਰਿਸ਼ਤੇਦਾਰ ਛਡਾਉਣ ਗਏ, ਇਹਨਾਂ ਨੇ ਪੈਸੇ ਦਿੱਤੇ ਆ, ਜਿਵੇਂ ਜਿਵੇਂ ਉਂਗਲਾਂ ਕੀਤੀਆਂ ਇਹਨਾਂ ਨੇ ਰਿਸ਼ਤੇਦਾਰ ਛਡਾਉਣ ਗਏ, ਜਿਹੜੇ ਉਹਨਾਂ ਨੂੰ ਉਂਗਲਾਂ ਕੀਤੀਆਂ ਉਹ ਫਿਰ ਇਹਨਾਂ ਨੇ ਅੰਦਰ ਦੇ ਦਿੱਤਾ। ਠੀਕ ਹੈ, ਉਹ ਤੋਂ ਬਾਅਦ 'ਚ ਉੱਥੋਂ ਇੱਥੋਂ ਬੈਠੇ ਨੇ, ਮੈਂ ਕਿਸੇ ਤਰੀਕੇ ਮੇਰਾ ਬੁਰਾ ਹਾਲ ਹੋ ਗਿਆ। ਫਿਰ ਮੈਂ ਚੱਕ ਕੇ ਉਹਦਾ ਸਿਮ ਉਹਦਾ ਨੰਬਰ ਕੱਢਿਆ, ਕਿਸੇ ਪੁਲਿਸ ਸਟੇਸ਼ਨ ਦਾ ਕਿਸੇ ਦਾ ਨੰਬਰ ਕਿਤੇ ਨਹੀਂ ਲੱਗਿਆ, NRI ਸੈੱਲ ਦੇ ਵਿੱਚ ਮੇਲ ਪਾਈਏ, ਉੱਥੇ ਕੁਛ ਨਹੀਂ ਬਣਿਆ ਜੀ ਮੇਰਾ। ਫਿਰ ਮੈਂ ਸਿਮਰਜੀਤ ਸਿੰਘ ਬੈਂਸ ਨੂੰ ਲੁਧਿਆਣੇ ਫੋਨ ਮਾਰਿਆ, ਉਹ ਬਿਜ਼ੀ ਹੋਣ ਕਰਕੇ ਫੋਨ ਕੱਟੀ ਜਾ ਰਹੇ ਮੇਰਾ। ਪਰ ਮੈਨੂੰ ਉਹਨਾਂ ਨੇ ਸ਼ਾਮ ਨੂੰ, ਬਹੁਤ ਥੈਂਕਫੁੱਲ ਹਾਂ ਮੈਂ ਉਹਨਾਂ ਨੇ ਮੇਰਾ ਸਾਥ ਦਿੱਤਾ। ਮੈਨੂੰ ਸ਼ਾਮ ਨੂੰ ਉਹਨੇ ਕਿਹਾ ਬੇਟਾ ਕੋਈ ਗੱਲ ਨਹੀਂ, ਮੈਂ ਤੇਰੇ ਡੈਡੀ ਨੂੰ ਕਢਾ ਦਿੰਦਾ। 5:30 ਤੋਂ 6 ਵਜੇ ਦੇ ਵਿੱਚ ਉਹਨਾਂ ਨਾਲ ਗੱਲਬਾਤ ਹੋ ਗਏ, ਡੈਡੀ ਮੇਰੇ ਨੇ ਉਹਨਾਂ ਨੇ ਡੈਡੀ ਨੂੰ ਅਤੇ ਸਾਰਿਆਂ ਨੂੰ ਉੱਥੋਂ ਕਢਾ ਤਾ। ਠੀਕ ਹੈ, ਅਤੇ ਮੈਂ ਚਾਹੁੰਦਾ ਮੇਰੇ ਨਾਲ ਇਨਸਾਫ ਹੋਵੇ। ਠੀਕ ਹੈ, ਅਤੇ ਉਹ ਮੇਰੇ ਏਜੰਟ ਦਾ ਜਿਹੜਾ ਬੰਦਾ ਹੈ ਇੱਥੇ ਜੀ ਫਰੀਦਕੋਟ ਦਾ ਹੀ, ਉਹ ਬੰਦਾ ਜਸਵਿੰਦਰ ਸਿੰਘ ਸੰਧੂ ਉਹਦਾ ਨਾਂ ਹੈ। ਠੀਕ ਹੈ, ਮੈਨੂੰ ਟੋਰਚਰ ਕਰਦਾ ਇੱਥੇ, ਮੈਨੂੰ ਕਹਿੰਦਾ ਜੇ ਤੂੰ ਇੱਥੋਂ, ਕਹਿੰਦਾ ਜੇ ਤੁਸੀਂ ਉਹਦੇ 'ਤੇ ਕੋਈ ਕਾਰਵਾਈ ਕਰਾਈ ਨਾ ਉੱਥੇ ਇੰਡੀਆ ਦੇ ਵਿੱਚ, ਅਤੇ ਕਹਿੰਦਾ ਤੈਨੂੰ ਮੈਂ ਇੱਥੇ ਪੁਲਿਸ ਨੂੰ ਫੜਾ ਦਾਂਗਾ। ਭਾਅ ਜੀ, ਉੱਥੋਂ ਦੀ ਪੁਲਿਸ ਬਹੁਤ ਗੰਦੀ ਹੈ। ਠੀਕ ਹੈ, ਰਿਸ਼ਵਤ ਲੈ ਕੇ ਇੱਥੇ ਸਾਰਾ ਕੁਛ ਹੋ ਜਾਂਦਾ। ਕੱਲ੍ਹ ਨੂੰ ਭਾਅ ਜੀ ਇੱਥੇ ਜੇ ਕੋਈ ਚਿੱਟੇ ਦਾ ਇਹੋ ਜਿਹੀ ਚੀਜ਼ ਦਾ ਕੋਈ ਕੇਸ ਪਾਤਾ, ਜਾਂ ਕੋਈ ਕਿਸੇ ਚੋਰੀ ਕਿਸੇ ਚੀਜ਼ ਦਾ, ਤਾਂ ਇੱਥੇ ਸਜ਼ਾ ਬਹੁਤ ਬੁਰੀ, ਬੰਦਾ ਨਿਕਲਣਾ ਮੁਸ਼ਕਲ ਹੈ।
ਠੀਕ ਹੈ, ਪੁਲਿਸ ਬਹੁਤ ਭਾਅ ਜੀ ਇੱਥੋਂ ਦੀ ਗੰਦੀ, ਅਤੇ ਉਹ ਨਹੀਂ ਛੱਡਦੀ ਗੀ, ਠੀਕ ਹੈ, ਜੇ ਪਰਮਿਟ ਮੇਰੇ ਕੋਲ ਹੋਵੇ ਤਾਂ ਮੈਂ ਜਾਵਾਂ ਹੀ ਕਿਤੇ ਵੀ, ਅਤੇ ਮੈਨੂੰ ਟੋਰਚਰ ਕਰ ਰਿਹਾ, ਮੈਨੂੰ ਕਹਿੰਦਾ ਜੇ ਤੂੰ ਐਂ ਕੁਛ ਕੀਤਾ ਨਾ ਉਹਦੇ 'ਤੇ ਕਾਰਵਾਈ ਕੀਤੀ ਤਾਂ ਤੈਨੂੰ ਮੈਂ ਇੱਥੇ ਅੰਦਰ ਦਵਾ ਦਾਂਗਾ, ਤੂੰ ਇੰਡੀਆ ਨਹੀਂ ਜਾ ਸਕਦਾ ਵਾਪਸ, ਅਤੇ ਮੈਂ ਚਾਹੁੰਦਾ ਭਾਅ ਜੀ ਮੇਰਾ ਪਾਸਪੋਰਟ ਦਵਾਇਆ ਜਾਵੇ, ਠੀਕ ਹੈ, ਮੇਰੇ ਨਾਲ ਇਨਸਾਫ਼ ਹੋਵੇ। 1,70,000 ਰੁਪਏ ਦਿੱਤਾ ਸੀ, 1,00,000 ਰੁਪਏ ਨੇ ਵਾਪਸ ਦਿੱਤਾ, ਉਹ ਵੀ ਇਸ ਕਰਕੇ ਦਿੱਤਾ ਐਫੀਡੇਵਿਟ ਕਰਕੇ, ਅਤੇ ਇਹਦਾ ਡੈਡੀ ਆ ਜਿਹੜਾ ਕਿ ਸਕੂਲ ਉੱਥੇ ਟੀਚਰ ਲੱਗਿਆ ਹੋਇਆ ਉਹਦੇ 'ਚ, ਠੀਕ ਆ, ਉਹ ਵੀ ਗੱਲ ਨੂੰ ਆਉਂਦਾ, ਪੈਸੇ ਲੈਣ ਵਾਲੀ ਕਹਿੰਦਾ ਇਹਦੇ ਮੁੰਡੇ ਨੇ ਲਏ ਆ, ਕਿਉਂਕਿ ਜਿਹੜਾ ਓਨਰ ਉੱਥੋਂ ਦਾ ਉਹ ਗੱਲਬਾਤ ਕਰਦਾ, ਜਦੋਂ ਕਿਤੇ ਬੰਦੇ ਦਾ ਨਹੀਂ ਲੱਗਦਾ ਗਾ ਪੈਸੇ ਕੋਈ ਦੇਣ ਦੀ ਵਾਰੀ ਆਉਂਦੀ ਆ, ਉਦੋਂ ਇਹਦੇ ਡੈਡੀ ਨੂੰ ਅੱਗੇ ਕਰ ਦਿੰਦਾ, ਫਿਰ ਉਹ ਗੱਲ ਨੂੰ ਆਉਂਦਾ। ਇਹਦਾ ਡੈਡੀ ਅਤੇ ਗਗਨਦੀਪ ਸਿੰਘ ਧਾਲੀਵਾਲ, ਇਹ ਬ੍ਰਾਈਟ ਕੈਰੀਅਰ ਇਹਦੇ ਔਫਿਸ ਦਾ ਨਾਂ ਹੈ, ਠੀਕ ਹੈ ਜੀ, ਸਰਕੂਲਰ ਰੋਡ 'ਤੇ ਈਜ਼ੀ ਡੇ ਦੇ ਨਾਲ ਇਹਦੀ ਉਹ ਆ, ਅਤੇ ਮੇਰੇ ਵੀਰ ਭਰਾ ਬਚੋ ਇਸ ਬੰਦੇ ਤੋਂ, ਠੀਕ ਹੈ, ਕੋਈ ਵੀ ਇੱਦਾਂ ਇਹਦੇ ਝਾਂਸੇ ਦੇ ਵਿੱਚ ਨਾ ਆਇਓ, ਪਹਿਲਾਂ ਬੜਾ ਕੁਛ ਕਹਿੰਦਾ ਐਂ ਹੋਜੂਗਾ ਜੂੰ ਹੋਜੂਗਾ, ਮੈਨੂੰ ਕਹਿੰਦਾ ਸੀਗਾ ਉੱਥੇ ਜੇ ਪੁਲਿਸ ਦਾ ਕੋਈ ਤੇਰਾ ਨਾਂ ਵੀ ਲੱਗੇ ਇੱਥੇ 10-10 ਰੁਪਈਏ ਦੇ ਕੇ ਪੁਲਿਸ ਨੂੰ 10 ਰੁਪਈਏ ਦੇ ਦੀਏ ਨਾ, ਅਤੇ ਪੁਲਿਸ ਵਾਲੇ ਗਾਂਹ ਚਲ ਜਾਂਦੇ ਆ। ਭਾਅ ਜੀ ਕੋਈ 10 ਰੁਪਈਏ ਨਹੀਂ ਇੱਥੇ, ਕੋਈ ਕੁਛ ਨਹੀਂ ਗਾ, ਮੈਨੂੰ ਪਤਾ ਮੈਂ ਕਮਾਉਂਦਾ ਰਿਹਾ ਇੱਥੇ ਰਾਤ ਦਿਨ ਕੰਮ ਕਰਕੇ, ਜਾਗ ਜਾਗ ਕੇ ਕੰਮ ਕਰਕੇ, ਅਤੇ ਮੈਂ ਪੈਸੇ ਕਮਾਉਂਦਾ ਰਿਹਾ। ਜਿੱਥੇ ਫੜਦੇ ਆ ਪੁਲਿਸ ਵਾਲਿਆਂ ਨੇ 1,000 ਰਿੰਗੜ ਦਿਓ ਇੱਥੇ, 2,000 ਰਿੰਗੜ ਦਿਓ, 500 ਦਿਓ, 700 ਦਿਓ, ਅਟੇ ਟਾਈਮ 'ਤੇ ਤੁਹਾਡੀ ਜੇਬ 'ਚ 500-700 ਜੇ ਤੁਸੀਂ ਐਨਿੰਗ 'ਤੇ ਦੇਣੇ ਪੈਂਦੇ ਆ, ਅਤੇ ਹੁਣ ਉੱਥੇ ਹੁਣ ਕਹਿ ਰਿਹਾ ਕਿ ਜਿੰਨਾ ਚਿਰ ਮੁੰਡੇ ਨੇ ਕੰਮ ਕੀਤਾ ਅਤੇ ਮੈਂ ਕੋਈ ਪੈਸੇ ਦੇਣੇਗੇ ਜੇ, ਅਤੇ ਨਾ ਭਾਅ ਜੀ ਮੇਰਾ ਪਾਸਪੋਰਟ ਦਿੰਦਾ ਪਿਆ। ਇੱਕ ਮੈਨੂੰ ਬਹੁਤ ਜ਼ਿਆਦਾ ਇੱਥੋਂ ਦਾ ਜਿਹੜਾ ਏਜੰਟ ਹੈ ਉਹ ਟੋਰਚਰ ਕਰਦਾ ਹੈ, ਠੀਕ ਹੈ, ਉਹ ਕਹਿੰਦਾ ਮੇਰਾ ਕੁਛ ਨਹੀਂ ਕਰ ਸਕਦਾ, ਉਹਨੇ 2 ਨੰਬਰ 'ਚ ਇੱਥੇ ਤਾਮਿਲ ਨਾਲ ਵਿਆਹ ਕਰਾਇਆ, ਤਾਮਿਲ ਕੁੜੀ ਇੱਥੇ ਉਹ ਸਿਟੀਜ਼ਨ ਨੇ ਉਹਦੇ ਨਾਲ ਵਿਆਹ ਕਰਾਇਆ ਆ, ਠੀਕ, ਉਹਨੇ ਵਿਆਹ ਕਰਾਇਆ ਇੱਥੇ, ਅਤੇ ਉਹ ਟੋਰਚਰ ਕਰਦਾ, ਕਹਿੰਦਾ ਮੇਰਾ ਕੀ ਕਰ ਲਏਗਾ ਤੂੰ, ਅਤੇ ਪਲੀਜ਼ ਪਲੀਜ਼ ਮੇਰੀ ਹੈਲਪ ਕੀਤੀ ਜਾਵੇ, ਅਤੇ ਇਸ ਕਰਕੇ ਮੈਂ ਆਹ ਵੀਡੀਓ ਪਾ ਰਿਹਾ, ਅਤੇ ਮੇਰੀ ਹੈਲਪ ਕਰੋ।